आई है चिट्ठी आई है, चिट्ठी आई है चिट्ठी आई है। सत श्री अकाल जी, ग्लोबल पंजाब टीवी वेख रहे सारे दर्शकों नू मेरे वालों प्यार भरी नमस्कार। लैके आया जी थोड़ा अपना फेवरेट शो गल्ला विद गुलाबो। तो थानू तो पता ही आ भी आप रोज़ नवा टॉपिक चकना हों, तो अज का सा टॉपिक आ जी सुनेहे। भी तुम जो किसी को सुनेहा भेजना हों तो की तुम कि भेजते हो? तुम फोन करते हो, तुम वट्सएप करते हो, तुम चिट्ठी भेजते हो? मैंने पता तुम चिट्ठी तो अच्कल की भेजते हो, थोड़ी राइटिंग ही नहीं चंकी हैगी। तुम फटाफट अपना फोन चकना आ तो आप गलबात करनी आ। नंबर थानू नहीं पता? 3472521232, वेरी सिंपल। फटाफट फोन चकना आ, ठीक है? मैंने चेता आया भी पहला ना मेरी दादी जी जिहड़े सीगे ना वो मैनू कहिंदे सीगे चिट्ठी लिखण नू। उहनां दे जिहड़े भरा सीगे ना बाहर रहिंदे सीगे, तो मैनू कहिंदे सीगे भी मैनू चिट्ठी लिख दे। और रखड़ी वाले दिन उन्होंने चिट्ठी पानी हुंदी सीगी ना, उन्होंने दसदे सीगे भी अच्छा मैनू चिट्ठी पा के लिख के दे भी मैं ठीक ठाक आ, तो मैनू हैगा भी तुसीं भी होप कि तुसीं भी ठीक होणे हो, है ना? इदां दीआं गल्लबात मेरे को लिखांदे सीगे। तो मैनू लगदा भी वो जिहड़े इमोशनस ने ना हुण जिहड़ियां नवीं टैक्नीक्स आईआं ने किते ना किते चेंज तां हैगा ही आ। हुण आपां झट इक दूजे नू वट्सएप कर दईदा, जिद्दां हुण मैं वेख लो अपने घरदिआं नू मिस कर रही हाँ, तो मैं फटाफट उन्हां नू वट्सएप कर देना आ भी आई मिस यू, है ना? तो फटाफट उन्होंने पहुँच जाना आ। पहले आप चिट्ठिया लिखते सके, तो एक गल हो मैं देखा भी टीवी ना कबूतर भेजते सके, कबूतर नू कहंदे सके भी साड़ी चिट्ठी लै जा, कबूतर जा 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 कबूतर जा जा जा, इदां दीआं गल्लां, है ना? तो मैं सोचदी हाँ जे कितें वो कबूतर मेरे वर्गा आलसी हुंदा होगा तो फिर की बनता होगा, है ना? वो किसी के भी बनेरे ते जाके थक जांदा होगा, हाए भाई मैं तो थक गया, तो किसी को वेखदा होगा भी इधर उधर कोई उधर नूं चला है, तो मैं उन्होंने वो हाथी राह भेज दिना। उन्होंने कहता होगा भाई कितने चलना तो नहीं, उधर मेरा ये चिट्ठी हैगी है वो लै जा। इदा दिया गल्लां की पता होंदिया होणगियां ना, कबूतर भी तो अक्सर थक जाता होना ना, इन्नी दूर तुसीं कबूतर नूं भेजदे सीगे चिट्ठियां पा पा के, है ना? तो कोई गल नहीं जी, आप इस बारे गल करनी है भी जिहड़े हुण वेखो जी जिहड़ी पुरानी जनरेशन है ना उन्हां नूं किन्नी प्रॉब्लम आती है। टैक्नीक्स तो बदल गई पर सिखाणियां भी तो हैगियां ना उन्हां नूं भी किदां ईमेल करने आ, किदां तुसीं मैसेज करने आ, किदां ऑडियो मैसेज भेजने आ, किदां तुसीं वीडियो मैसेज भी भेज सकते हैं, है ना? अजकल तो किदां वीडियो शूट करके फटाफट भेज दीदी आ भी मैं तुहानूं मिस कर रहा, मैं इधर हाँ मैं उधर हाँ, इदां दा भी आपां कर सकते हैं। कई बार मैं देखिया भी जिदा ये जो पुराने लोग नहीं है इन्हों पता नहीं लगता भी ये जड़ियाँ नवी टैक्नीक्स ने किदा यूज़ करनिया ने, है ना? तो मेरे घर के भी कई बार मैं कहें आ भला भेजी भला मैसेज किदा भेजना आ, तो उन्होंने वास्ते मैं लगता चिट्ठिया ही ठीक ने। नहीं तो वैसे मैं देखा भी अच्कल सारे ने अपने आप में ना अपडेट किया होया है कि नहीं, कि मतलब कि वो भी कहें भी आप भी ना जिदा मैसेज भेजने साड़ी दफ्तर में साड़े ऑफिस चैनल में कई पुराने बंद ने ऐसे जिन्होंने पहले तो नहीं आता सगा, मैं उन्होंने सिखाता, मैं क्या वेखो जी तो किसी को मैसेज करना जिदा हूँ तुम मैं वेख रहे हो, तुम मैं कोई सुनेहा देना है तुसी ईमेल कर सकते हो, नहीं तो अपना फोन चकना आ, वेरी सिंपल, फोन चक के मैनू फोन कर दो तो दसो भी मेरे लिए कोई सुनेहा तो नहीं हैगा हुण तुसी मेरे नाल गलबात करनी आ। या वेख लो अमेरिका कैनेडा बैठे जिहड़े तुहाडे सारे जिहड़े रिलेटिव्स होने आ, तुहाडे पहचान वाले होने आ, तुसी उन्हां नूं कहिंदे होणे हो भी ग्लोबल पंजाब टीवी ला लियो गल्लां विद गुलाबो विच ना मैं तुहानूं एक सुनेहा देना आ वो सुन लियो, इदां भी आपां कर सकदे आ। ते अज आपां तुहाडे सुनेहा भी लेणे ने भी कोई सुनेहा तुहाडे कोल हैगा आ किसे नूं अमेरिका या कैनेडा किसे नूं दसणा आ, तुसी कुछ गलबात करनी आ, कुछ पुछना आ या किसी कुछ कहना आया तो आप भी गलबात कर लेंगे, है कि नहीं? तो उन्नी देर तक मेरिया गल्लां सुन लो। अच्छा मैं थोड़ा गल सुना रही थी भी टैक्नीक्स दी, है ना? भी टैक्नीक्स बदल गई ने, माड़िया नहीं है टैक्नीक्स बदलिया ने तो वधिया आ, थोड़ियाँ रैपिड हो गई ने, है ना? हुण मैनू मैं तुहानूं दस्सिया भी मैं घरदिआं नूं मैसेज करना है, मैं फटाफट वट्सएप कर सकती हाँ, जिहदे जे मैं चिट्ठी भेजा कदों तक उन्हां नूं चिट्ठी पहुँचूगी। पर मैनूं लगता जिहड़ी चिट्ठी विच आपां गल्लां बातां लिखदे सीगे ना उहदे विच साडे इमोशनस छुपे हुए सीगे, है ना? साडियां जिहड़ियां भावनावां सीगियां उह लभदियां सीगियां भी किसी ने मेहनत करके उह चिट्ठी लिखी आ, है ना? तो उहदे विच उह पता लगता सीगा भी एक एक लफ्ज़ पिछे उहदी किहड़ी किहड़ी इमोशनस किहड़ी किहड़ी फीलिंग्स ने। अजकल तो वट्सएप फेसबुक उपर फीलिंग्स भी आ जांदी आ भी मैं इदा फील कर रहा वा, है ना? नहीं तो पहला मैं वेख्या भी जो चिट्ठी लिखते सके ना वो मतलब एकदम पता लगता सीगा भी एक एक लफ्ज़ पिछे कि प्यार छुपया होया है कि नहीं। तो कोई गल नहीं जी, आप भी रस्ता अपना, पर मैं थानू पूछना पहला क्योंकि मैं तो थानू दसता भी मैं वट्सएप करना ज़्यादा बैटर समझ क्योंकि मेरे को टाइम नहीं होता, मैं चैनल का काम कर रही हूँ, तो मैं जो भी घर दिन कोई सुनेहा भेजना होता मैं फटाफट ऑडियो मैसेज सेंड कर देनी हूँ या कई बार वॉइस मैसेजेस भी सेंड कर देते हैं। पर मैं लगता है भी तुम जिदा उत्थे बैठे हो ना तो पंजाब में मिस करते हो, पंजाब के जो थोड़े पहचान वाले ने थोड़े रिश्तेदार ने उन्होंने मिस कर रहे होने, तो उन्होंने भी तुम गलबात कोई कहनी होंगी तो की कहें भला, है ना? उन्होंने फोन भी तो कर सकते हो, तुम सीधा फोन कर लो जिदा हूँ मैंने फोन करना 3472521232 वेरी सिंपल आ जी, है ना? जे रेगूलर जे
ਫੋਨ ਕਰਨ ਵਾਲੇ ਨੇ ਉਹ ਸੋਚਦੇ ਹੋਣੇ ਆ ਵੀ ਇਹਨਾਂ ਨੂੰ ਤਾਂ ਆਪਾਂ ਰੋਜ਼ ਗੱਲਬਾਤ ਇਹਨਾਂ ਨਾਲ ਕਰੀਦੀ ਆ ਅਤੇ ਕੀ ਸੁਨੇਹਾ ਦੇਈਏ। ਸੁਨੇਹਾ ਜੀ ਮੈਨੂੰ ਵੀ ਦੇ ਸਕਦੇ ਹੋ, ਮੈਂ ਵੇਖੋ ਤੁਹਾਡਾ ਸੁਨੇਹਾ ਝੱਟ ਪਹੁੰਚਾ ਦੇਣਾ ਆ ਪੰਜਾਬ 'ਚ। ਤੁਸੀਂ ਮੇਰੇ ਨਾਲ ਗੱਲਬਾਤ ਕੋਈ ਕਰੋ, ਤੁਹਾਨੂੰ ਪਤਾ ਮੈਨੂੰ ਚੁਗਲੀ ਕਰਨ ਦੀ ਆਦਤ ਹੈਗੀ ਆ, ਤੁਸੀਂ ਮੈਨੂੰ ਜਿਹੜੀ ਗੱਲ ਕਹਿਣੀ ਮੈਂ ਪੰਜਾਬ ਦੇ ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਦੱਸ ਦੇਣਾ ਆ ਵੀ ਤੁਹਾਡੇ ਬਾਰੇ ਇੱਦਾਂ ਸੋਚ ਰਹੇ ਸੀਗੇ, ਤੁਹਾਨੂੰ ਇਹ ਕਹਿਣਾ ਚਾਹੁੰਦੇ ਸੀਗੇ, ਹੈ ਕਿ ਨਹੀਂ, ਹੈ ਨਾ? ਅਤੇ ਪੱਕਾ ਕਰ ਲੈ, ਭੇਜ ਦੇ ਸੁਨੇਹਾ ਤੁਹਾਡਾ। ਅੱਛਾ ਜੀ, ਆਪਣੇ ਕਾਲਰਸ ਨੂੰ ਵੀ ਅੱਜ ਆਪਾਂ ਪੁੱਛਣਾ ਆ ਵੀ ਜਿਹੜੇ ਤੁਹਾਡੇ ਜਿਹੜੇ ਗੱਲਬਾਤ ਕਿਸੇ ਨਾਲ ਤੁਸੀਂ ਕਰਨੀ ਆ ਜਿਹੜੇ ਪੰਜਾਬ 'ਚ, ਵੇਖੋ ਉੱਥੇ ਤਾਂ ਤੁਹਾਨੂੰ ਵੇਖ ਨਹੀਂ ਸਕਦੇ, ਪਰ ਮੈਂ ਤੁਹਾਡਾ ਸੁਨੇਹਾ ਪਹੁੰਚਾ ਦੂੰਗੀ, ਠੀਕ ਆ ਜੀ? ਨਹੀਂ ਤਾਂ ਬਾਕੀ ਜਿਹੜੇ ਏਰੀਆਜ਼ ਨੇ ਉੱਥੇ ਪਹੁੰਚਾ ਦਿਉ, ਹੈ ਕਿ ਨਹੀਂ? ਅੱਛਾ ਜੀ, ਮੇਰੇ ਨਾਲ ਜੇ ਤੁਸੀਂ ਗੱਲ ਕਰਨੀ ਮੈਨੂੰ ਮੇਲ ਵੀ ਕਰ ਸਕਦੇ ਹੋ, ਸਾਡਾ ਮੇਲ ਆਈਡੀ ਨੀਚੇ ਸਕਰੋਲ ਹੋ ਰਿਹਾ ਹੋਣਾ, ਹੈ ਨਾ? ਅਤੇ ਉਹ 'ਚ ਤੁਸੀਂ ਮੈਸੇਜ ਭੇਜ ਸਕਦੇ ਹੋ, ਸਾਡੇ ਸ਼ੋਅ ਬਾਰੇ ਕੁਛ ਕਹਿਣਾ ਆ ਜਾਂ ਮੈਨੂੰ ਕੋਈ ਸੁਨੇਹਾ ਭੇਜਣਾ ਜਾਂ ਚੈਨਲ ਵਾਲੇ ਨੂੰ ਕੋਈ ਸੁਨੇਹਾ ਭੇਜਣਾ ਆ, ਉਹ ਵੀ ਤੁਸੀਂ ਭੇਜ ਸਕਦੇ ਹੋ। ਪੱਕੀ ਗੱਲ ਆ, ਭੇਜ ਦੋਗੇ, ਠੀਕ ਹੈ ਜੀ? ਅੱਛਾ ਜੀ, ਤੁਹਾਡੇ ਕਾਲਸ ਦਾ ਆਪਾਂ ਵੇਟ ਕਰ ਰਹੇ ਹਾਂ ਬਹੁਤ ਬੇਸਬਰੀ ਨਾਲ, ਕਿਉਂਕਿ ਅੱਜ ਆਪਾਂ ਇੰਨਾ ਵਧੀਆ ਤੁਹਾਡੇ ਲਈ ਟੋਪਿਕ ਚੱਕਿਆ ਸੀਗਾ ਵੀ ਤੁਸੀਂ ਕਿਸੇ ਨੂੰ ਸੁਨੇਹਾ ਕੋਈ ਭੇਜਣਾ ਕਿ ਨਹੀਂ ਭੇਜਣਾ। ਤੁਸੀਂ ਕਹਿੰਦੇ ਭੇਜਣਾ ਹੀ ਨਹੀਂ, ਆਹ ਥੋੜ੍ਹੀ ਹੁੰਦਾ ਆ, ਹੈ ਨਾ? ਇੰਨੀ ਦੂਰ ਤੁਸੀਂ ਬੈਠੇ ਹੋ ਅਤੇ ਕਿਸੇ ਨੂੰ ਸੁਨੇਹਾ ਹੀ ਨਹੀਂ ਭੇਜੋਗੇ, ਇੱਦਾਂ ਆਪਾਂ ਕਰਨਾ ਹੀ ਨਹੀਂ ਆ। ਆਪਾਂ ਆਪਣੇ ਕਾਲਰ ਨੂੰ ਪੁੱਛਣਾ ਆ ਵੀ ਤੁਸੀਂ ਕੀ ਸੁਨੇਹਾ ਭੇਜਣਾ ਜਾਂ ਕਿੱਦਾਂ ਭੇਜਣਾ ਆ। ਹੈਲੋ ਹੈਲੋ ਹੈਲੋ, ਆਵਾਜ਼ ਬਹੁਤ ਆ ਰਹੀ ਆ, ਮੇਰਾ ਗੱਲ ਕਰੋ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੰਨੀ ਦੂਰੋਂ ਬੋਲ ਰਹੇ ਹੋ? ਤੁਹਾਡੀ ਆਵਾਜ਼ ਬਹੁਤ ਦੂਰੋਂ ਆ ਰਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਹਰਪ੍ਰੀਤ ਬੋਲ ਰਹੀ ਵੀ ਹਾਂ। ਹਰਪ੍ਰੀਤ ਜੀ, ਮਾੜੀ ਜੀ ਟੀਵੀ ਦੀ ਆਵਾਜ਼ ਘੱਟ ਕਰ ਲਓ, ਫਿਰ ਸਾਡੀ ਗੱਲਬਾਤ ਨਹੀਂ ਹੋ ਪਾਊਗੀ ਨਾ। ਮਿੰਟ ਇੱਕ ਮਿੰਟ। ਓ ਵੇਖੋ, ਟੀਵੀ ਦੀ ਆਵਾਜ਼ ਘੱਟ ਕਰਨ ਨੂੰ ਕਹਿੰਦੇ ਆ ਨਾ ਜਦੋਂ, ਤੇ ਫੋਨ ਹੀ ਬੰਦ ਕਰ ਦਿੰਦੇ ਨੇ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਆਵਾਜ਼ ਬੰਦ ਕਰਨ ਨੂੰ ਕਹੀਦਾ ਆ, ਵੀ ਫੋਨ ਬੰਦ ਕਿਉਂ ਕਰਦੇ ਹੋ? ਮਾੜੀ ਜੀ ਟੀਵੀ ਦੀ ਆਪਾਂ ਆਵਾਜ਼ ਘੱਟ ਕਰ ਲਈ, ਮੈਨੂੰ ਪਤਾ ਤੁਹਾਨੂੰ ਚਾਅ ਹੈਗਾ ਵੀ ਤੁਹਾਡੀ ਆਵਾਜ਼ ਟੀਵੀ 'ਤੇ ਆਏ ਤੁਸੀਂ ਸੁਣੋ, ਪਰ ਮੇਰੇ ਲਈ ਕਿੰਨਾ ਔਖਾ ਹੋ ਜਾਂਦਾ, ਮੈਨੂੰ ਦੋ ਦੋ ਆਵਾਜ਼ਾਂ ਸੁਣਾਈ ਪੈਂਦੀਆਂ ਨੇ। ਆਪਣੀ ਵੀ ਆਵਾਜ਼ ਮੈਨੂੰ ਵਾਪਸ ਸੁਣਾਈ ਦਿੰਦੀ ਆ, ਤੁਹਾਡੀ ਆਵਾਜ਼ ਵੀ ਵਾਪਸ ਸੁਣਾਈ ਦਿੰਦੀ ਆ, ਫਿਰ ਮੈਨੂੰ ਸਮਝ ਨਹੀਂ ਲੱਗਦੀ ਗੱਲ ਕੀ ਕਰਨੀ ਆ, ਹੈ ਨਾ? ਅਤੇ ਪਤਾ ਹੀ ਨਹੀਂ ਲੱਗਦਾ ਤੁਸੀਂ ਇੱਦਾਂ ਕਰਨਾ। ਮਾੜੀ ਜੀ ਆਪਾਂ ਇਹ ਨਹੀਂ ਕਹਿੰਦੇ ਵੀ ਬਿਲਕੁਲ ਘੱਟ ਕਰ ਲਓ, ਮਾੜੀ ਜੀ ਵੋਲਿਊਮ ਡਾਊਨ ਕਰ ਲਓ, ਫਿਰ ਤੁਹਾਨੂੰ ਵੀ ਸਾਡੀ ਆਵਾਜ਼ ਆਊਗੀ, ਸਾਨੂੰ ਵੀ ਤੁਹਾਡੀ ਆਵਾਜ਼ ਆਊਗੀ, ਹੈ ਕਿ ਨਹੀਂ? ਹੁਣ ਤੁਸੀਂ ਫੋਨ ਕਰਤਾ, ਮੈਂ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ? ਹੈਲੋ, ਠੀਕ ਆ ਕਰਕੇ, ਹੋਰ ਸੁਣਾਓ ਤੁਸੀਂ? ਤੁਹਾਡਾ ਐਕਚੁਅਲੀ ਮੈਂ ਫਸਟ ਟਾਈਮ ਤੁਹਾਨੂੰ ਫੋਨ ਕਰ ਰਹੀ ਹਾਂ ਨਾ। ਮੈਨੂੰ ਅੱਛਾ ਜੀ ਸਵਾਗਤ ਹੈ ਜੀ, ਤੁਹਾਡਾ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ, ਤੁਹਾਨੂੰ ਥੋੜਾ ਜਿਹਾ ਉੱਚੀ ਬੋਲਣਾ ਪੈਣਾ। ਹਾਂਜੀ, ਤੁਹਾਡਾ ਸ਼ੋਅ ਮੈਂ ਕਿਹਾ ਫਸਟ, ਮੈਂ ਐਕਚੁਅਲੀ ਅੱਜ ਫਸਟ ਟਾਈਮ ਦੇਖਿਆ ਤੇ ਬਹੁਤ ਅੱਛਾ ਲੱਗ ਰਿਹਾ ਸੀ, ਤੇ ਤੁਹਾਡਾ ਨੰਬਰ ਆ ਰਿਹਾ ਸੀ, ਫਿਰ ਮੈਂ ਤਾਂ ਕਰਕੇ ਤੁਹਾਨੂੰ ਕਾਲ ਕੀਤੀ ਹੈ। ਥੈਂਕ ਯੂ ਸੋ ਮਚ ਜੀ, ਕਿੱਧਰੋਂ ਬੋਲ ਰਹੇ ਹੋ? ਅਸੀਂ ਨਿਊਯਾਰਕ ਤੋਂ ਮਿਸ਼ੀਗਨ ਤੋਂ ਬੋਲ ਰਹੇ ਹਾਂ। ਅੱਛਾ ਜੀ, ਤੇ ਅੱਜ ਦਾ ਟੌਪਿਕ ਸਾਨੂੰ ਪਤਾ ਕੀ ਆ? ਤੁਸੀਂ ਤੁਸੀਂ ਹੌਲੀ ਬੋਲ ਰਹੇ ਹੋ ਕਿ ਕੋਈ ਟੈਕਨੀਕਲ ਪ੍ਰੋਬਲਮ ਆ? ਨਹੀਂ, ਮੈਂ ਹੀ ਸ਼ਾਇਦ ਹੌਲੀ ਬੋਲ ਰਹੀ ਹਾਂ। ਤੁਸੀਂ ਹੌਲੀ ਬੋਲ ਰਹੇ ਹੋ, ਹਾਂਜੀ। ਤੁਸੀਂ ਐਕਚੁਅਲੀ ਮੈਂ ਤੁਹਾਨੂੰ ਕਿ ਤੁਸੀਂ ਬਹੁਤ ਹਾਰਡ ਵਰਕ ਕਰ ਰਹੇ ਹੋ, ਤੁਸੀਂ ਬਹੁਤ ਅੱਛਾ ਡੀਲ ਕਰ ਰਹੇ ਹੋ, ਜਿੰਨੇ ਵੀ ਕਾਲਿੰਗ ਕਰ ਰਹੇ ਨੇ ਤੁਹਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਸੀ, ਇਸ ਲਈ ਮੈਂ ਤੁਹਾਨੂੰ ਕਾਲ ਕੀਤੀ ਹੈ। ਥੈਂਕ ਯੂ ਜੀ, ਥੈਂਕ ਯੂ। ਤੁਸੀਂ ਕੋਈ ਸੁਨੇਹਾ ਦੇਣਾ ਕਿਸੇ ਨੂੰ? ਫਟਾਫਟ ਕਿਸੇ ਨੂੰ ਗੁੱਸੇ ਚ ਵੀ ਕਹਿਣਾ ਹੋਏ ਨਾ ਕੁਛ, ਤੇ ਫਟਾਫਟ ਗੁੱਸੇ ਚ ਕਹਿ ਦੀਦਾ ਆ ਵੀ ਏਦਾਂ ਲਿਖ ਕੇ ਕਵਾਂਗੇ, ਮੈਨੂੰ ਪਤਾ ਨੀ ਲੱਗੇਗਾ ਵੀ ਗੁੱਸਾ ਕਰ ਰਿਹਾ, ਹੈ ਨਾ? ਤੁਸੀਂ ਨਾਮ ਨੀ ਦੱਸਿਆ ਆਪਣਾ? ਮੇਰਾ ਨਾਮ ਹੈਗਾ ਗੋਲਡੀ।
ਗੋਲਡੀ ਜੀ। ਅੱਛਾ ਗੋਲਡੀ ਜੀ, ਸ਼ੋਅ ਦੇਖ ਹਾਂਜੀ, ਰਹੀ ਸੀ ਤੁਹਾਡਾ, ਬਹੁਤ ਵਧੀਆ ਸ਼ੋਅ ਜੀ, ਬਸ ਇਹੀ ਕਹਿਣਾ ਸੀਗਾ। ਥੈਂਕ ਯੂ ਸੋ ਮਚ ਜੀ। ਨਹੀਂ ਬਸ ਇੰਨਾ, ਕਿਉਂਕਿ ਕਹਿਣਾ ਆਪਾਂ ਗੱਲਬਾਤ ਕਰਾਂਗੇ ਜੀ ਪੂਰੀ, ਕੋਈ ਗੱਲ ਨਹੀਂ ਜੀ, ਆਪਾਂ ਕੋਲ ਸਮਾਂ ਹੀ ਸਮਾਂ ਹੈਗਾ। ਹਾਂਜੀ ਹਾਂਜੀ, ਬਹੁਤ ਵਧੀਆ ਵਰਕ ਕਰ ਰਹੇ ਹੋ ਤੁਸੀਂ ਆਪਣਾ, ਹੈ ਨਾ, ਹਾਰਡ ਵਰਕ। ਥੈਂਕ ਯੂ ਸੋ ਮਚ ਜੀ। ਅੱਜ ਦਾ ਤੁਹਾਨੂੰ ਪਤਾ ਆਪਾਂ ਨਾ ਨਵਾਂ ਨਵਾਂ ਟੌਪਿਕ ਚੱਕੀਦਾ, ਤੁਸੀਂ ਪਹਿਲੀ ਵਾਰ ਕਾਲ ਲਾਈ ਹੈ ਨਾ, ਥੈਂਕ ਯੂ ਸੋ ਮਚ ਸਾਡੇ ਨਾਲ ਕਾਲ ਕਰਨ ਲਈ, ਸਾਨੂੰ ਗੱਲ ਕਰਨ ਲਈ। ਆਪਾਂ ਨਾ ਰੋਜ਼ ਨਵਾਂ ਟੌਪਿਕ ਚੱਕੀਦਾ ਹੈ ਅਤੇ ਰੋਜ਼ ਨਵੇਂ ਟੌਪਿਕ 'ਤੇ ਤੁਹਾਡੇ ਨਾਲ ਗੱਲਬਾਤ ਕਰੀ ਦੀ, ਵਿਚਾਰ ਸਾਂਝੇ ਕਰੀ ਦੇ ਨੇ। ਅੱਜ ਆਪਾਂ ਟੌਪਿਕ ਚੱਕੇ ਜੀ, ਜਿਹੜਾ ਸੁਨੇਹੇ ਆਪਾਂ ਇੱਕ ਦੂਜੇ ਨੂੰ ਭੇਜਦੇ ਹਾਂ ਨਾ, ਮੈਸੇਜਸ ਭੇਜਦੇ ਹਾਂ, ਜਿੱਦਾਂ ਪਹਿਲਾਂ ਚਿੱਠੀਆਂ ਪਾਉਂਦੇ ਸੀਗੇ, ਹੁਣ ਵਟਸਐਪ ਆ ਗਿਆ, ਤਾਂ ਤੁਸੀਂ ਤਾਂ ਓਬਵੀਅਸਲੀ ਵਟਸਐਪ ਯੂਜ਼ ਕਰਦੇ ਹੋਣੇ, ਹੈ ਨਾ? ਅੱਛਾ, ਮੇਲ ਕਰ ਦਿੰਦੇ ਹੋ, ਵਟਸਐਪ ਕਰ ਦਿੰਦੇ ਹੋ, ਫੇਸਬੁੱਕ ਤੇ ਮੈਸੇਜਸ ਭੇਜ ਦਿੰਦੇ ਹੋ, ਹਨਾ? ਤੇ ਹਾਲੇ ਵੀ ਤੁਹਾਡੀ ਫੈਮਿਲੀ 'ਚ ਕੋਈ ਐਸਾ ਹੈਗਾ ਜਿਹੜਾ ਹਾਲੇ ਵੀ ਚਿੱਠੀ ਭੇਜਦਾ ਹੋਏ ਇੱਕ ਦੂਜੇ ਨੂੰ? ਨਹੀਂ, ਐਸਾ ਕੁਛ ਨਹੀਂ, ਮੇਰਾ ਖਿਆਲ ਸਾਰੇ ਇੱਥੇ ਹੀ ਆਪਣੇ। ਅੱਛਾ, ਤੁਹਾਡੀ ਰਾਈਟਿੰਗ ਨਹੀਂ ਵਧੀਆ ਹੋਣੀ ਤਾਂ ਹੀ ਤੁਸੀਂ ਚਿੱਠੀਆਂ ਭੇਜਦੇ, ਵਧੀਆ ਜੀ। ਹਾਂਜੀ, ਹਨਾ? ਨਹੀਂ ਵਧੀਆ ਨਾ ਰਾਈਟਿੰਗ ਤੁਹਾਡੀ? ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ, ਹੁਣ ਤੁਸੀਂ ਸਾਡੇ ਨਾ ਰੈਗੂਲਰ ਕਾਲਰ ਬਣ ਜਾਣਾ ਆ। ਹਾਂਜੀ ਹਾਂਜੀ, ਜਰੂਰ ਜੀ, ਠੀਕ ਹੈ ਨਾ, ਕਿਉਂਕਿ ਆਪਾਂ ਰੋਜ਼ ਦੇਖੋ ਨਵਾਂ ਟੌਪਿਕ ਚੱਕਣਾ, ਤੁਹਾਡੇ ਮਤਲਬ ਦਾ ਟੌਪਿਕ ਚੱਕਾਂਗੇ, ਠੀਕ ਹੈ ਨਾ? ਸ਼ੁਕਰੀਆ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਜੀ, ਥੈਂਕ ਯੂ ਸੋ ਮਚ। ਵੇਖੋ ਜੀ, ਪਹਿਲੀ ਵਾਰ ਇਹਨਾਂ ਨੇ ਕਾਲ ਲਾਈ ਸੀਗੀ ਜੀ, ਅਤੇ ਇਹਨਾਂ ਨੂੰ ਸਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ, ਸਾਨੂੰ ਵੀ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਹੁਣ ਨਾ ਵਟਸਐਪ ਯੂਜ਼ ਕਰਦੇ ਨੇ, ਨਵੀਂ ਜਨਰੇਸ਼ਨ ਆ, ਕਿੱਥੋਂ ਚਿੱਠੀ ਲਿਖੂਗੀ, ਹੈ ਨਾ? ਮੈਂ ਆਪ ਵਟਸਐਪ ਕਰ ਦਿੰਦੀ ਹਾਂ, ਹੁਣ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪਣੇ ਘਰਦਿਆਂ ਨੂੰ ਵਟਸਐਪ ਕਰਕੇ ਹਟੀ ਹਾਂ, ਹੈ ਨਾ? ਅਤੇ ਇਹ ਵਧੀਆ ਵੈਸੇ ਟੈਕਨੀਕ ਹੈਗੀ ਹੈ, ਪਰ ਮੈਨੂੰ ਲੱਗਦਾ ਹਾਲੇ ਵੀ ਜਿਹੜੀ ਸਾਡੀ ਪੁਰਾਣੀ ਜਿਹੜੀ ਪੀੜ੍ਹੀ ਆ ਨਾ, ਉਹ ਕਿਤੇ ਨਾ ਕਿਤੇ ਚਿੱਠੀਆਂ ਨਾਲ ਜੁੜੀ ਹੋਈ ਆ। ਕਬੂਤਰ ਦੇ ਰਾਹੀਂ ਤਾਂ ਨਹੀਂ ਚਲੋ ਭੇਜਦੇ ਹੋਣੇ, ਪਰ ਤਾਂ ਵੀ ਚਿੱਠੀਆਂ ਜ਼ਰੂਰ ਭੇਜਦੇ ਹੋਣੇ ਆ। ਮੈਨੂੰ ਤਾਂ ਆਪ ਬਹੁਤ ਪਸੰਦ ਹੈ, ਕਦੀ ਵਾਰ ਟਾਈਮ ਮਿਲਦਾ ਆ ਨਾ, ਕਈ ਵਾਰ ਜਾਂ ਲੱਗਦਾ ਆ ਵੀ ਥੋੜ੍ਹੀ ਦੇਰ ਬਾਅਦ ਹਾਲੇ ਚਿੱਠੀ ਭੇਜਣੀ ਆ, ਅਤੇ ਮੈਂ ਆਪ ਚਿੱਠੀ ਹੀ ਯੂਜ਼ ਕਰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਉਹਦੇ ਵਿੱਚ ਜਿਹੜੇ ਇਮੋਸ਼ਨਸ ਨੇ ਨਾ, ਉਹ ਕਿਤੇ ਨਾ ਕਿਤੇ ਮੈਨੂੰ ਬਹੁਤ ਵਧੀਆ ਲੱਗਦੇ ਨੇ, ਵੀ ਪਿਆਰੇ ਲੱਗਦੇ ਨੇ, ਵੀ ਕਿਤੇ ਨਾ ਕਿਤੇ ਆਪਾਂ ਜਿਹੜੇ ਇੱਕ ਇੱਕ ਲਫ਼ਜ਼ ਜਿਹੜਾ ਲਿਖਦੇ ਆ ਨਾ, ਉਹਦੇ ਪਿੱਛੇ ਕੀ ਪਿਆਰ ਛੁਪਿਆ ਹੋਇਆ ਉਹ ਪਤਾ ਲੱਗਦਾ ਆ। ਕਿਉਂਕਿ ਮੈਨੂੰ ਪਤਾ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਆਪਣੀ ਦਾਦੀ ਜੀ ਵਾਸਤੇ ਨਾ ਚਿੱਠੀ ਲਿਖਦੀ ਸੀਗੀ, ਮੇਰੇ ਦਾਦੀ ਜੀ ਭੇਜਦੇ ਸੀਗੇ ਬਾਹਰਲੇ ਮੁਲਕ ਆਪਣੇ ਭਈਆ ਨੂੰ, ਹੈ ਨਾ? ਅਤੇ ਉਹ ਮੈਂ ਲਿਖਦੀ ਸੀਗੀ, ਮੈਨੂੰ ਪਤਾ ਉਹਦੇ ਵਿੱਚ ਕਿੰਨੇ ਇਮੋਸ਼ਨ ਸੀਗੇ। ਅਤੇ ਕੋਈ ਗੱਲ ਨਹੀਂ ਜੀ, ਆਪਾਂ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ ਗੱਲ ਕਰਨੀ, ਕਿਉਂਕਿ ਹੁਣ ਆਪਣਾ ਸਮੇਂ ਹੋ ਗਿਆ ਜੀ ਬ੍ਰੇਕ ਦਾ, ਅਤੇ ਉਸ ਤੋਂ ਬਾਅਦ ਤੁਹਾਨੂੰ ਪੁੱਛਣਾ ਆ ਵੀ ਸੁਨੇਹੇ ਕਿੱਦਾਂ ਭੇਜਣਾ ਤੁਸੀਂ ਇੱਕ ਦੂਜੇ ਨੂੰ, ਠੀਕ ਹੈ? ਤਦ ਤੱਕ ਮੈਂ ਵੀ ਆਪਣੇ ਘਰ ਨੂੰ ਸੁਨੇਹਾ ਭੇਜ ਕੇ ਆਉਂਦੀ ਹਾਂ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਸੀਗੇ ਸੁਨੇਹਿਆਂ ਦੀ, ਹੈ ਨਾ, ਵੀ ਸੁਨੇਹੇ ਕਿੱਦਾਂ ਭੇਜੀ ਦੇਣੇ ਜਾਂ ਕਿੱਦਾਂ ਗੱਲਬਾਤ ਕਰੀ ਦੀ ਇੱਕ ਦੂਜੇ ਨੂੰ, ਜਦੋਂ ਕਮਿਊਨੀਕੇਸ਼ਨ ਗੈਪ ਨਹੀਂ ਹੋਣਾ ਚਾਹੀਦਾ ਇੱਕ ਦੂਜੇ ਦੇ ਵਿੱਚ। ਤਾਂ ਮੈਂ ਦੇਖਿਆ ਵੀ ਤੁਸੀਂ ਸਾਨੂੰ ਨਾ ਮੇਲਸ ਬਹੁਤ ਭੇਜੀਆਂ ਹੋਈਆਂ ਸੀਗੀਆਂ, ਮੈਂ ਸਾਰੀਆਂ ਪੜ੍ਹ ਲਈਆਂ, ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ, ਕਿਹੜੇ ਸੁਨੇਹੇ ਭੇਜਣੇ ਚਾਹੁੰਦੇ ਸੀਗੇ, ਪਰ ਮੇਲਸ ਆਪਾਂ ਬਾਅਦ 'ਚੋਂ ਪੜ੍ਹਦੇ ਰਹਾਂਗੇ, ਪਹਿਲਾਂ ਆਪਾਂ ਕਾਲ ਚੱਕ ਲਈਏ ਤੁਹਾਡੀ, ਹੈ ਨਾ, ਕਿ ਤੁਸੀਂ ਫੋਨ ਦੇ ਵਿੱਚ ਕਹਿਣਾ ਚਾਹੁੰਦੇ ਹੋ, ਕਿਉਂਕਿ ਸਾਰੇ ਤੁਹਾਨੂੰ ਸੁਣ ਰਹੇ ਹੋਣੇ ਆ, ਮੇਲਸ ਤਾਂ ਮੈਂ ਇਕੱਲੀ ਨੇ ਪੜ੍ਹਨੀਆਂ ਨੇ, ਹੈ ਕਿ ਨਹੀਂ? ਅਤੇ ਆਪਾਂ ਆਪਣੇ ਕਾਲਰਸ ਨੂੰ ਪੁੱਛਣਾ ਆ ਹੁਣ, ਕਿਉਂਕਿ ਮੇਲ ਉਹ ਕਰੀ ਜਾ ਰਹੇ ਨੇ, ਪਰ ਮੈਂ ਚਾਹੁੰਦੀ ਵੀ ਸਾਨੂੰ ਫੋਨ ਵੀ ਕਰਨ। 3472523232 'ਤੇ ਫੋਨ ਕਰਕੇ ਫਟਾਫਟ ਤੁਸੀਂ ਦੱਸਣਾ ਆ ਵੀ ਕਿਵੇਂ ਦਾ ਲੱਗਾ ਸਾਡਾ ਟੋਪਿਕ, ਅਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿਸੇ ਨੂੰ, ਜਾਂ ਫਿਰ ਕਿਉਂਕਿ ਮੈਂ ਪੰਜਾਬ 'ਚ ਹੀ ਹਾਂ ਅਤੇ ਮੈਂ ਪੰਜਾਬ ਦੇ ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਤੁਹਾਡੇ ਮੈਸੇਜਿਸ ਦੇ ਦੇਣੇ ਨੇ, ਆਪਣੇ ਕਾਲਰ ਨੂੰ ਪੁੱਛ ਲਈਏ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਅਨਮੋਲ ਬੋਲਦੀ ਸੈਕਰਮੈਂਟੋ ਤੋਂ। ਅੱਛਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਹੋਰ ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਆ। ਓ, ਸੱਦ ਕੇ ਜਾਵਾ, ਥੈਂਕ ਯੂ ਸੋ ਮਚ ਜੀ। ਅੱਛਾ ਜੀ, ਤੇ ਮੈਂ ਹੁਣ ਤੁਹਾਨੂੰ, ਹਾਂਜੀ, ਮੈਂ ਤੇ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ ਜੀ, ਕਿ ਤੁਸੀਂ ਸਾਰਿਆਂ ਨੂੰ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਲਾਫਟਰ ਦੇ ਮੈਸਟਰ ਦੇ ਵਿੱਚ ਕਿੱਥੋਂ ਕਿੱਥੋਂ ਤੱਕ ਪਹੁੰਚੇ ਸੀਗੇ। ਅੱਛਾ ਜੀ, ਥੈਂਕ ਯੂ ਸੋ ਮਚ ਜੀ, ਤੁਸੀਂ ਹੈ ਪਹਿਚਾਣ ਲਿਆ ਮੈਨੂੰ ਇੰਨੀ ਦੂਰੋਂ। ਹਾਂਜੀ, ਉਦੋਂ ਅਸੀਂ ਦੇਖਦੇ ਹੁੰਦੇ ਸੀ, ਤੁਸੀਂ ਤਾਂ ਮੇਰੇ ਫੇਵਰਿਟ ਹੁੰਦੇ ਸੀਗੇ, ਤੁਸੀਂ ਸਾਨੂੰ ਕਿੰਨਾ ਹਸਾਉਂਦੇ ਸੀਗੇ। ਤੇ ਅੱਜ ਵੀ ਵੇਖ ਲਓ, ਮੈਂ ਇੱਥੇ ਵੀ ਤੁਹਾਨੂੰ ਹਸਾਉਣ ਆਈ ਹਾਂ, ਮੈਂ ਸੋਚ ਰਹੀ ਤੁਹਾਨੂੰ ਵੱਖ ਵੱਖ ਤਰੀਕਿਆਂ ਨਾਲ ਹਸਾਵਾਂ, ਪਹਿਲਾਂ ਉੱਧਰ ਹਸਾਇਆ, ਹੁਣ ਇੱਧਰ ਹਸਾ ਦੇਣਾ ਆਪਾਂ ਤੁਹਾਨੂੰ। ਹਾਂਜੀ ਬਿਲਕੁਲ, ਬਹੁਤ ਵਧੀਆ ਗੱਲ, ਅਸੀਂ ਤੁਹਾਡਾ ਸ਼ੋਅ ਹਮੇਸ਼ਾ ਰਿਕਾਰਡ ਕਰਕੇ ਰੱਖਦੇ ਹਾਂ। ਥੈਂਕ ਯੂ ਸੋ ਮਚ ਜੀ, ਬਹੁਤ ਵਧੀਆ ਲੱਗਾ ਵੀ ਤੁਸੀਂ ਇੰਨੀ ਦੂਰੋਂ ਮੈਨੂੰ ਫੋਨ ਕੀਤਾ, ਮੈਨੂੰ ਪਹਿਚਾਣਿਆ, ਮੇਰੇ ਨਾਲ ਗੱਲਬਾਤ ਕੀਤੀ, ਹੈ ਨਾ, ਅਤੇ ਇੰਨੀ ਤਾਰੀਫ ਵੀ ਕਰਤੀ ਮੇਰੀ।
ਸਾਡੀ ਸਾਰੀ ਫੈਮਿਲੀ ਤੁਹਾਨੂੰ ਪਸੰਦ ਕਰਦੀ, ਉਹਨਾਂ ਨੇ ਹਮੇਸ਼ਾ ਕਹਿਣਾ ਸਲੋਨੀ ਸਲੋਨੀ। ਥੈਂਕ ਯੂ ਸੋ ਮਚ ਜੀ, ਥੈਂਕ ਯੂ ਸੋ ਮਚ ਜੀ। ਅੱਛਾ ਤੁਹਾਨੂੰ ਪਤਾ ਆਏ ਵਾਲਾ ਜਿਹੜਾ ਆਪਣਾ ਸ਼ੋਅ ਹੈ ਨਾ ਇੱਧਰ ਆਪਾਂ ਗਲੋਬਲ ਪੰਜਾਬ 'ਤੇ, ਇੱਧਰ ਆਪਾਂ ਕੀ ਕਹਿੰਦੇ ਜਿਹੜਾ ਗੱਲਾਂ ਵਿਦ ਗੁਲਾਬ ਹੋਣੇ, ਇਹ 'ਚ ਰੋਜ਼ ਇੱਕ ਨਵਾਂ ਟੋਪਿਕ ਚੱਕੀਦਾ ਆ, ਤੁਸੀਂ ਵੇਖਦੇ ਹੀ ਹੋਣੇ ਹੋ। ਹਾਂਜੀ ਹਮੇਸ਼ਾ ਹੈ ਨਾ। ਅਤੇ ਹੁਣ ਅੱਜ ਦਾ ਟੋਪਿਕ ਆਪਾਂ ਚੱਕਿਆ ਸੁਨੇਹੇ, ਮੈਸੇਜਸ ਹੈ ਨਾ, ਹੈ ਨਾ ਮੈਸੇਜਸ ਵੀ। ਦੇਖੋ ਆਪਣਾ ਵੱਖਰੇ ਵੱਖਰੇ ਤਰੀਕੇ ਨੇ ਆਪਣੇ ਕੋਲ ਮੈਸੇਜਸ ਭੇਜਣ ਦੇ, ਹੈ ਨਾ। ਹਾਂਜੀ, ਅਤੇ ਤੁਸੀਂ ਕਿਵੇਂ ਭੇਜਦੇ ਹੋ? ਵੈਸੇ ਅਸੀਂ ਤਾਂ ਫਿਰ ਫੋਨਾਂ ਦੇ ਵਿੱਚ ਹੀ ਮੈਸੇਜ ਭੇਜ ਦੇਈਦੇ ਹੁੰਦੇ ਕਿ ਜੇ ਕਿਸੇ ਨਾਲ ਗੱਲ ਕਰਨੀ ਹੋਵੇ ਜਾਂ ਤਾਂ ਉਹਨਾਂ ਨੂੰ ਟੈਕਸਟ ਕਰ ਦਿਓ ਅਤੇ ਜਾਂ ਫੋਨ ਕਰ ਦਿਓ। ਅੱਛਾ, ਜਾਂ ਫੋਨ ਕਰ ਦਿਓ ਜਾਂ ਟੈਕਸਟ ਕਰ ਦਿਓ। ਅਤੇ ਮੇਰੇ ਲਈ ਕੋਈ ਸੁਨੇਹਾ ਨਹੀਂ ਹੈਗਾ? ਤੁਹਾਡੇ ਲਈ ਸੁਨੇਹਾ, ਬਸ ਮੈਂ ਇਹ ਕਹਿ ਸਕਦੀ ਕਿ ਤੁਸੀਂ ਮੇਰੇ ਫੇਵਰਟ ਕਮੇਡੀਅਨ ਆ, ਤੇ ਮੈਨੂੰ ਬਹੁਤ ਚੰਗਾ ਲੱਗਦਾ ਕਿ ਮੈਂ ਤੁਹਾਨੂੰ ਟੀਵੀ ਤੇ ਦੇਖਦੀ ਆ। ਓ ਥੈਂਕ ਯੂ ਸੋ ਮਚ ਜੀ, ਬਹੁਤ ਵਧੀਆ ਲੱਗ ਰਿਹਾ। ਵੇਖੋ ਹੁਣ ਤੁਸੀਂ ਮੇਰੀ ਇੰਨੀਆਂ ਤਾਰੀਫਾਂ ਕਰੋ ਨਾ, ਮੈਂ ਤੇ ਬਲਸ਼ ਕਰਨ ਲੱਗ ਪਈ ਆ, ਵੇਖ ਲਓ। ਨਹੀਂ ਜੀ, ਥੈਂਕ ਯੂ ਸੋ ਮਚ। ਅੱਛਾ ਤੁਸੀਂ ਹੁਣ ਫੋਨ ਦੇ ਰਾਹੀਂ, ਹੈ ਨਾ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਸਾਰੀ ਫੋਨ ਯੂਜ਼ ਕਰਦੀ ਆ, ਵਟਸਐਪ ਕਰ ਦਿੰਦੇ ਇੱਕ ਦੂਜੇ ਨੂੰ। ਹਾਂਜੀ, ਹੁਣ ਵਟਸਐਪ ਤੇ ਵੀ ਕਾਲਿੰਗ ਆ ਗਈ ਤੇ ਲੋਕ ਵਟਸਐਪ ਤੇ ਹੀ ਗੱਲਾਂ ਕਰਦੇ ਰਹਿੰਦੇ ਆ, ਬੈਲੈਂਸ ਪਾਉਣ ਦੀ ਲੋੜ ਹੀ ਨਹੀਂ ਹੈਗੀ। ਹਾਂਜੀ, ਇਹੀ ਮੈਂ ਉਦਣ ਡੈਡੀ ਨੂੰ ਕਹਿਣ ਦੀ ਸੀ, ਉਹ ਕਹਿੰਦੇ ਨਾ ਵੀ ਬੈਲੈਂਸ ਪਵਾਉਣੋਂ ਹਟ ਗਈ ਜਦੋਂ ਦਾ ਵਟਸਐਪ ਚੱਲ ਪਿਆ। ਹਾਂ, ਕਿਉਂਕਿ ਵਟਸਐਪ ਤੇ ਫ੍ਰੀ ਜੋ ਗੱਲ ਆ ਜਾਂਦੀਆਂ। ਇਹ ਵਧੀਆ ਹੋ ਗਿਆ, ਪੰਜਾਬੀਆਂ ਨੂੰ ਫ੍ਰੀ ਦੀਆਂ ਚੀਜ਼ਾਂ ਵੈਸੇ ਬਹੁਤ ਪਸੰਦ ਆਉਂਦੀਆਂ ਨੇ। ਹਾਂਜੀ, ਥੈਂਕ ਯੂ ਸੋ ਮਚ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਹੁਣ ਆਪਾਂ ਅਗਲੇ ਕਾਲਰ ਨੂੰ ਵੀ ਪੁੱਛਣਾ ਹੈ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ। ਓਕੇ, ਥੈਂਕ ਯੂ, ਬਾਏ। ਥੈਂਕ ਯੂ, ਬਾਏ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ? ਹਾਂਜੀ, ਬਰੇਂਟੀ ਬੋਲਦੀ ਹਾਂ ਬੇਟਾ। ਸਤਿ ਸ਼੍ਰੀ ਅਕਾਲ ਆਂਟੀ ਜੀ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਨਿਊਯਾਰਕ ਤੋਂ। ਨਿਊਯਾਰਕ ਤੋਂ, ਅੱਛਾ ਜੀ, ਸਵਾਗਤ ਹੈ ਜੀ ਤੁਹਾਡਾ। ਬਹੁਤ ਸੁਣਾਓ, ਕੀ ਹਾਲ ਹੈ? ਵਧੀਆ। ਅੱਛਾ, ਤੁਹਾਨੂੰ ਅੱਜ ਦਾ ਸਾਡਾ ਜਿਹੜਾ ਟੌਪਿਕ ਹੈ ਉਹ ਪਤਾ ਆ? ਮੈਨੂੰ ਪਤਾ, ਮੈਂ ਆਪਣੀ ਦਾਦੀ ਜੀ ਵਾਸਤੇ ਵੀ ਚਿੱਠੀ ਲਿਖਦੀ ਹੁੰਦੀ ਸੀਗੀ, ਉਹਨਾਂ ਨੇ ਆਪਣੇ ਭਰਾ ਨੂੰ ਚਿੱਠੀ ਪਾਣੀ ਹੁੰਦੀ ਸੀਗੀ ਨਾ। ਹਾਂਜੀ, ਤੇ ਮੈਨੂੰ ਵੀ ਤੁਸੀਂ ਦੱਸੋ ਤੁਸੀਂ ਕੀ ਲਿਖਣਾ ਚਾਹੁੰਦੇ ਹੋ, ਕਿਹਦੇ ਵਾਸਤੇ ਲਿਖਣਾ ਚਾਹੁੰਦੇ? ਮੈਂ ਤੁਹਾਨੂੰ ਫਟਾਫਟ ਲਿਖ ਕੇ ਦੇ ਦੇਣਾ, ਮੇਰੀ ਰਾਈਟਿੰਗ ਬਹੁਤ ਵਧੀਆ। ਬਸ ਹੁਣ ਤੇ ਤੁਹਾਨੂੰ ਪਤਾ ਹੀ ਫੋਨ ਹੀ ਹੋ ਜਾਂਦੇ ਨੇ ਸਭ ਦਾ ਹੀ। ਹਾਂ, ਮਿੰਟਾਂ 'ਚ ਤੁਸੀਂ ਫੋਨ ਕਰ ਲੈਂਦੇ ਹੋ, ਹੈ ਨਾ, ਵਟਸਐਪ ਕਰ ਲੈਂਦੇ ਹੋ ਮਿੰਟਾਂ 'ਚ। ਹਾਂਜੀ, ਨਹੀਂ ਵਟਸਐਪ ਨਹੀਂ, ਫੋਨ ਹੀ ਕਰੀਦਾ। ਹਾਂ, ਇਹ ਥੋੜੀ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ ਨਾ, ਵੀ ਜਿਹਨੂੰ ਮੈਸੇਜਸ ਨਹੀਂ ਕਰਨੇ ਆਉਂਦੇ ਉਹ ਫੋਨ ਕਰਕੇ ਕਹਿ ਦਿੰਦਾ ਆ। ਹਾਂਜੀ, ਫੋਨ ਕਰਕੇ। ਤੇ ਤੁਸੀਂ ਵਟਸਐਪ ਨਾਲ ਕੰਫਰਟੇਬਲ ਹੋ, ਕਰ ਲੈਂਦੇ ਹੋ? ਨਹੀਂ ਨਹੀਂ, ਮੈਂ ਨਹੀਂ ਕਰਨੀ ਹੁੰਦੀ। ਨਹੀਂ ਕਰਦੇ? ਮੈਂ ਸਿਖਾਵਾਂ? ਸਿਖਾ ਦਿਓ। ਮੈਂ ਹੁਣ ਨਿਊਯਾਰਕ ਆ ਕੇ ਨਾ ਤੁਹਾਨੂੰ ਸਿਖਾ ਲਾਇਆ। ਮੇਰੇ ਕੋਲ ਆਣਾ ਫਿਰ। ਬਿਲਕੁਲ, ਮੈਂ ਸਿੱਖਾਂਗੇ ਨਾ। ਬਿਲਕੁਲ ਬਿਲਕੁਲ, ਨਿਊਯਾਰਕ ਆਏ ਨਾ, ਮੈਨੂੰ ਤਾਂ ਬਹਾਨਾ ਚਾਹੀਦਾ ਬਾਹਰਲੇ ਮੁਲਕ ਜਾਣ ਦਾ। ਚਲਾ ਫਿਰ। ਉਹ ਕੀ ਕਹਿੰਦੇ ਨੇ, ਪਾਸਪੋਰਟ ਜਿਹਾ ਨਹੀਂ ਬਣਿਆ ਹੋਇਆ ਮੇਰਾ ਹਲੇ। ਲੈ, ਪਾਸਪੋਰਟ ਤਾਂ ਕਿਹੜਾ ਚਿਰ ਲੱਗਦਾ? ਨਹੀਂ ਟਾਈਮ ਲੱਗਦਾ ਨਾ, ਕੋਈ ਟਾਈਮ ਨਹੀਂ ਲੱਗਦਾ। ਠੀਕ ਹੈ, ਫਿਰ ਤੁਸੀਂ ਮੈਨੂੰ ਸਪਾਂਸਰ ਕਰ ਦਿਓ, ਮੈਂ ਆ ਜਾਊਂਗੀ ਫਟਾਫਟ। ਚਲ ਠੀਕ ਹੈ, ਕਰਾਂਗੇ। ਹੈ ਨਾ, ਇਹ ਵਧੀਆ ਹੋ ਗਿਆ ਵੈਸੇ। ਹਾਂਜੀ, ਵਧੀਆ ਆ ਗਿਆ। ਤੂੰ ਮੈਨੂੰ ਪਿਆਰੀ ਬਹੁਤ ਲੱਗਣੀ, ਮੈਂ ਤੁਹਾਨੂੰ ਪਿਆਰੀ ਕਰਕੇ ਫੋਨ ਕੀਤਾ ਵੇ। ਓ ਥੈਂਕ ਯੂ ਸੋ ਮਚ ਜੀ, ਤਾਂ ਹੀ ਤਾਂ ਬੁਲਾ ਰਹੇ ਹੋ ਮੈਨੂੰ, ਮੈਂ ਪਿਆਰੀ ਲੱਗਦੀ ਤਾਂ ਹੀ ਤਾਂ ਮੈਨੂੰ ਬਾਹਰ ਬੁਲਾ ਰਹੇ ਹੋ ਤੁਸੀਂ। ਬਹੁਤ ਪਿਆਰੀ, ਮੈਨੇ ਆਪਣੀ ਬੇਟੀ ਵਰਗੀ। ਓ ਤੇ ਬੇਟੀ ਨੂੰ ਕੋਈ ਸੁਨੇਹਾ ਦੇਣਾ? ਬਸ ਹੁਣੀ ਮੈਸੇਜ ਆ ਗਿਆ, ਮੰਮੀ ਗੁੱਡ ਮਾਰਨਿੰਗ। ਗੁੱਡ ਮਾਰਨਿੰਗ, ਠੀਕ ਆ ਜੀ। ਤੇ ਹੁਣ ਆਪਾਂ ਤੁਹਾਨੂੰ ਗੁੱਡ ਨਾਈਟ ਵੀ ਕਹਿ ਦੇਣੀ ਆ? ਆ ਤਾਂ ਹੈਗੀ, ਇੰਡੀਆ 'ਚ ਉਹ ਹੋ ਗਿਆ ਨਾ, ਇੱਥੇ ਗੁੱਡ ਨਾਈਟ ਆ ਗਿਆ, ਉੱਥੇ ਗੁੱਡ ਮਾਰਨਿੰਗ ਹੋ ਗਿਆ। ਇੱਕੋ ਹੀ ਗੱਲ ਹੈ, ਗੁੱਡ ਤੇ ਹੈਗੀ ਆ ਨਾ, ਭਾਵੇਂ ਮਾਰਨਿੰਗ ਆ ਭਾਵੇਂ ਨਾਈਟ ਆ। ਗੁੱਡ ਤੇ ਹੈਗੀ। ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਹੁਣ ਆਪਾਂ ਅਗਲੇ ਕਾਲਰ ਨਾਲ ਗੱਲ ਕਰੀਏ। ਹਾਂ ਕਰੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਹੈਲੋ ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ? ਮੈਂ ਬੋਲਦਾ ਜੀ। ਕਿੱਥੋਂ? ਅਸੀਂ ਜੀ, ਹੈਲੋ। ਹਾਂਜੀ ਹੈਲੋ, ਹਾਂਜੀ ਹੈਲੋ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਆ? ਹਾਂਜੀ ਆ ਰਹੀ ਆ। ਹਾਂਜੀ, ਤੁਸੀਂ ਨਾ ਟੀਵੀ ਦੀ ਆਵਾਜ਼ ਇੰਨੀ ਉੱਚੀ ਕੀਤੀ ਹੋਈ, ਤੁਹਾਨੂੰ ਮੇਰੀ ਆਵਾਜ਼ ਹੀ ਨਹੀਂ ਆ ਰਹੀ ਹੋਣੀ। ਨਹੀਂ ਜੀ, 7 ਨੰਬਰ ਤੇ ਆਵਾਜ਼ ਹੈ ਜੀ। ਠੀਕ ਹੈ ਜੀ, ਮਾੜੀ 5 ਤੇ ਕਰ ਲਓ। ਓਕੇ, ਠੀਕ ਠੀਕ ਲਾ ਲਓ। ਠੀਕ ਹੈ, ਕਰ ਲਈ। ਥੈਂਕ ਯੂ ਸੋ ਮਚ। ਅੱਛਾ, ਤੁਹਾਡਾ ਕੀ ਦੱਸਿਆ, ਤੁਸੀਂ ਕਿੱਥੋਂ ਬੋਲ ਰਹੇ ਹੋ? ਅਸੀਂ ਜੀ ਨਿਊਯਾਰਕ ਤੋਂ ਬੋਲ ਰਹੇ ਹਾਂ। ਨਿਊਯਾਰਕ ਤੋਂ ਬੋਲ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵਾ ਕਿ ਤੁਸੀਂ ਗੱਲ ਕਰ ਰਹੇ ਸੀ ਆਪਣੀ ਮੈਸੇਜਸ ਦੀ, ਸੁਨੇਹਿਆਂ ਦੀ। ਹਾਂਜੀ ਹਾਂਜੀ ਹਾਂਜੀ, ਤੇ ਮੈਂ ਸੁਨੇਹਾ ਭੇਜਣਾ ਚਾਹੁੰਦਾ ਸੀ ਪੰਜਾਬ ਵਿੱਚ। ਅੱਛਾ, ਕਿਹਨੂੰ? ਆਪਣੇ ਰਿਸ਼ਤੇਦਾਰਾਂ ਨੂੰ। ਅੱਛਾ, ਕੀ ਕਹਿਣਾ ਚਾਹੁੰਦੇ ਹੋ? ਕਿ ਤੁਸੀਂ ਕੀ ਹਾਲ ਹੈ ਤੁਹਾਡਾ? ਅੱਛਾ, ਤੇ ਕਿਵੇਂ ਚੱਲ ਰਹੇ ਆ? ਠੀਕ ਆ ਜੀ। ਝੋਨਾ ਲਾ ਰਹੇ ਆ? ਬਿਲਕੁਲ। ਪੁੱਛਣਾ ਵੀ ਰੋਟੀ ਪਾਣੀ ਖਾਧੀ ਆ ਕਿ ਨਹੀਂ? ਠੀਕ ਠਾਕ ਹੋ? ਹੈਲੋ, ਹਾਏ, ਸਤਿ ਸ਼੍ਰੀ ਅਕਾਲ, ਤੁਹਾਡਾ ਭੇਜਦਾ ਮੈਂ ਉੱਥੇ, ਹੈ ਨਾ? ਹਾਂਜੀ ਠੀਕ ਹੈ ਜੀ। ਮੈਂ ਸਾਰਿਆਂ ਨੂੰ ਕਹਿ ਦੇਣਾ ਵੀ ਤੁਸੀਂ ਉਹਨਾਂ ਨੂੰ ਮਿਸ ਕਰ ਰਹੇ ਹੋ। ਠੀਕ ਹੈ ਜੀ, ਹੈ ਨਾ? ਹਾਂਜੀ। ਹੋਰ ਕੁਛ ਤੇ ਨਹੀਂ ਕਹਿਣਾ? ਤੇ ਤੁਹਾਡੇ ਕੋਲ ਵਟਸਐਪ ਹੈ ਨਹੀਂ? ਵਟਸਐਪ ਕਰ ਦਿਓ ਫਟਾਫਟ। ਨਹੀਂ, ਕੋ ਵਟਸਐਪ ਨਹੀਂ ਹੈਗਾ, ਫੇਸਬੁੱਕ ਹੈਗਾ। ਓ, ਚਿੱਠੀ ਪਾਣੀ ਆਉਂਦੀ ਆ? ਹਾਂਜੀ ਆਉਂਦੀ। ਤੇ ਚਿੱਠੀ ਪਾਓ। ਓਕੇ, ਪਾ ਦਵਾਂਗੇ, ਚਿੱਠੀ ਪਾ ਦਵਾਂਗੇ ਜੀ। ਹੈ ਨਾ, ਮੈਂ ਵੈਸੇ ਸੁਣਿਆ ਤੁਹਾਡਾ ਭੇਜ ਦੇਣਾ ਆ, ਪਰ ਤੁਸੀਂ ਚਿੱਠੀ ਪਾ ਦਿਓ, ਉਹਨਾਂ ਨੂੰ ਵੀ ਲੱਗੇ ਨਾ ਵੀ ਤੁਸੀਂ ਕੰਸਰਨਡ ਉਹਨਾਂ ਨੂੰ ਲੈ ਕੇ। ਹਾਂਜੀ ਹੈ ਨਾ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਕੁਛ ਹੋਰ ਕਹਿਣਾ ਚਾਹੋਗੇ? ਬਸ ਜੀ, ਥੈਂਕ ਯੂ ਜੀ। ਓਕੇ ਜੀ, ਥੈਂਕ ਯੂ ਸੋ ਮਚ। ਇਹ ਸੀਗੇ ਜੀ ਸਾਡੇ ਕਾਲਰਸ। ਇਹ ਕਹਿਣਾ ਚਾਹੁੰਦੇ ਸੀਗੇ ਵੀ ਵੇਖੋ ਹੁਣ ਟਾਈਮ ਬਦਲ ਗਿਆ ਆ, ਅਤੇ ਉਹਨਾਂ ਪਹਿਲਾਂ ਚਿੱਠੀਆਂ ਪਾਉਂਦੇ ਸੀਗੇ ਪਰ ਹੁਣ ਵਟਸਐਪ ਯੂਜ਼ ਕਰਦੇ ਨੇ ਜ਼ਿਆਦਾਤਰ। ਠੀਕ ਹੈ ਨਾ, ਅਤੇ ਕੋਈ ਗੱਲ ਨਹੀਂ ਜੀ, ਇੱਕੋ ਹੀ ਗੱਲ ਹੈ, ਚਿੱਠੀ ਭੇਜਤੀ, ਵਟਸਐਪ ਕਰਤਾ, ਉਹਨਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਤੁਸੀਂ ਉਹਨਾਂ ਨੂੰ ਮਿਸ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣਾ ਮੈਸੇਜ ਹੀ ਭੇਜਣਾ ਹੈ ਤੁਸੀਂ, ਹੈ ਨਾ? ਅਤੇ ਮੈਂ ਵੀ ਹੁਣ ਆਪਣੇ ਘਰਦਿਆਂ ਨੂੰ ਮਿਸ ਕਰੀ, ਮੈਂ ਫਟਾਫਟ ਜਾ ਕੇ ਉਹਨਾਂ ਨੂੰ ਵਟਸਐਪ ਕਰ ਦੇਣੀ ਹੈ। ਤੁਹਾਡੇ ਜਿਹੜੇ ਮੈਸੇਜਿਸ ਨੇ ਮੈਂ ਉਹਨਾਂ ਨੂੰ ਪਹੁੰਚਾ ਦਾਂਗੀ, ਤੁਹਾਡੇ ਪੰਜਾਬੀਆਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਹੈ ਨਾ? ਅਤੇ ਹੁਣ ਅੱਜ ਵਾਸਤੇ ਨਾ ਆਪਣਾ ਟੋਪਿਕ ਇੱਥੇ ਖਤਮ ਕਰਨਾ ਪੈ ਰਿਹਾ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਪਾਂ ਫਿਰ ਹਾਜ਼ਰ ਹੋਵਾਂਗੇ ਨਵਾਂ ਟੋਪਿਕ ਲੈ ਕੇ ਅਤੇ ਨਵੇਂ ਐਪੀਸੋਡ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।